पंजाब सरकार दे मिनी लॉकडाउन का विरोध दिनों दिन तेज होता जा रहा है। इस लॉकडाउन के विरोध च समराला विखे समूह दुकानदारा ने एकता का सबूत देंदे हुए थाने बाहर धरना दिता ते अपनियां चाबियां पुलिस नूं सौंपदे हुए दुकाना प्रशासन नूं खुद चलाउण दी गल आखी। सैकड़े ही गिनती च इकट्ठे हुए दुकानदारा ने पुलिस वल्लों धक्केशाही खिलाफ नारेबाजी करदिआं गिरफ्तारी देने का भी ऐलान किया। प्रदर्शनकारियों ने लुधियाना चंडीगढ़ हाईवे उपर धरना ला के आवाजाई भी जाम की। जथेबंदी आगू परमजीत सिंह ढिल्लों ने कहा कि पुलिस ने सियासी दबाव अधीन केवल उन्होंने दुकानदारों खिलाफ ही मुकदमा दर्ज किया जो कांग्रेस तो बिना होरना पार्टियां जुड़े हुए थे। उत्थे ही थाना मुखी कुलवंत सिंह ने कहा कि यह सियासी मसला बनाया जा रहा है। 4 मई को भीड़ करके कोविड-19 के नियमों की उल्लंघना की गई। जिन्हां ने धरना लाया सी उन्हां खिलाफ मुकदमा दर्ज किया गया। किसी नाल कोई वितकरा नहीं किया गया। बड़े औखे हो गए ने क्योंकि जो पिंडों के विचों कोई किसान भरा कोई मजदूर भरा कोई गाहक आउंदा बाजार दे विच तां उन्हें कपड़ा भी लैना उन्हें दवाई भी लैनी है उन्हें सब्जी भी लैनी है उन्हें किराना भी लैना होर साजो समान भी लैना होंदा। यह नहीं है कि अज चल जाए दूई चीज़ मिले ही ना। सो सारे दुकानदारों ने बेनती की थी ज्यादा टोटल लॉकडाउन ला दो जां कुछ समा दे दो कि 8 बजे तो लैके 1 बजे तक दुकाना खोलन गए उस तो बाद सारे बता के अपने घर चल जाएंगे। सो उस तो बाद अपन पता कि तुसी उत्थे सारे मौजूद सी जिहड़ा इत्थों अपना सब डिवीजन प्रशासन सी जिहड़ा वो सारे उत्थे साडे को आए थी मजिस्टर साहिबान सारे उन्होंने आख्या कि तुसी धरना चक दो असी तुहाडे नाल आ जिहड़ा तुसी मोमेंटम देना चाहुंदे हो कोई वो तुसी सानू दे दो असी तुहाडा सरकार तक पहुँचता कर देंगे। और असी सारे ने उन्हां दी बेनती नूं मंनदे आ असी धरना भी चक दिता मोमेंटम दे दिता। उस तो बाद जिहड़ा आपां नूं सारिआं नूं पता कि 20 बंदिआं दे उत्ते परचा दर्ज कर दिता जिहदे च मैं भी मौजूद सी मेरे ते भी परचा दर्ज किया गया और 30-40 अणपछाते जिहड़े साडे दुकानदार भरा सी उन्हां दे भी परचा दर्ज किया गया। सो मैं समझदा कि बड़ा ये धक्के वाली गल आ क्योंकि सानूं कोई फर्क नहीं पैंदा परचे दर्ज करते क्योंकि उस तो बाद जिहड़ा प्रशासन सरदार अमरीक सिंह ढिल्लों दे घरे गया उन्होंने कहता भी आह लिस्ट आ जी उत्थे बैठ के भी कटाई की नहीं आ नहीं आ जिहड़ा अकाली दल का बंदा आम आदमी पार्टी का बंदा आ बहुजन समाज पार्टी का बंदा आ भारतीय किसान जुड़े इन्हों के सारे उत्ते परचा आ दुकानदार जिहड़े मूहरे होकर यह आवाज़ लोगों की चकते हैं उन्होंने परचे दर्ज कर दते। तो थोड़े मैं समझना कि थोड़े इस चैनल के उत्ते ही कांग्रसी मैं कौंसलर में थोड़े को वीडियो भी है मेरे को भी वीडियो आ उसके SHO साहब तो वह कौंसलर कुछ खड़े से कांग्रेस के वह भी मौजूद से लेकिन उन्होंने परचा नहीं दर्ज होया सानू ये नहीं भी उन्होंने क्यों नहीं होया। मैं समझा कि तुम धक्का किया कोई गल नहीं लेकिन अज असी बंद की कॉल दी 3 बजे तक दुकानदार भरा समुचा दुकानदार भाईचारा साढ़े नाल अज तुर के थाने के मूहरे असी धरना दे रहे हैं असी गिरफ़्तारी देने के लिए ये ना करे भी कलू सू पुलिस गिरफ़्तार नहीं असी आप खुद आए हैं भी असी आप भी गिरफ़्तारी देवे साढ़े दुकानदार भरा भी गिरफ़्तारी देंगे 30 बंदे नहीं 100-150-200 बंदा आया गिरफ़्तारी देने नाले चाबियां लेके आए हैं भी पुलिस प्रशासन है जो प्रशासन साढ़िया दुकाना वो बंद पू खोल के भाई चला सकता। सो मैं ढिल्लों साहब गिरफ़्तारी देने आए थाने अगे धरना लगाया गया है की कहोगे दुआरे। देखो ये जो सरकार प्रशासन ने कल धक्का किया परसों परचे किए गए ने यह दुकानदारों की आवाज़ बुलंद करने लिए सारे कट्ठे हुए थे हूँ भी असं सारे इतने हाँ तो सानू इस गल की भी खुशी है भी साडा सारा दुकानदार भाईचारा भी साढ़े नाल वकील भाईचारा भी नाल क्योंकि ये सारे समझते हैं भी शरेआम धक्का आ जे एक बंदा मेहनत करके अपनी रोटी कमानी चाहता वह यह मतलब नहीं भी तुम उन्होंने परचे दर्ज करो उन्होंने कोई ढंग तरीका दसो भी किस तरीके भी अपनी दुकानदारी चला सकन। ये बहुत ही निंदा योग कदम आ पंजाब सरकार का मैं कहूँगा तो इत्थे दे समराला दे प्रशासन का जिन्हें कि एक गिनी मिती साजिश तहत बंदियां नूं टारगेट करके परचे किए गए ने। तुसी मेरे पत्रकार वीर सारे उदों उत्थे ही मौजूद सी जे क्लिपां देखियां जाण तां बहुत सारे अजिहे वीर ने जिहड़े अज भी सरकार दे पिट्ठू बन के काम करदे ने उन्हां दे परचे नहीं दर्ज किए गए पर केवल वह बंदियां दे जिहड़े आवाज़ बुलंद करदे ने जां वह दुकानदार जिहड़े बेचारे अपनी मेहनत करदे ने उन्हां दे परचे दर्ज किए गए। यह मामला वख्खरियां वख्खरियां पार्टियां दे जिहड़े अहुदेदार ने इत्थे आए ने इन्हां ने 2-3 दिन पहलां बाजार दे विच कोविड-19 दीआं जिहड़ीआं इंस्ट्रक्शन आईआं सी पंजाब सरकार वल्लों उसकी वायलेशन दे विच इन्हां ने डब्बी बाज़ार कोले धरना लाता सी जो कि इन्हां दा उह धरना बिल्कुल गैर कानूनी सी। इन्हां नूं समझाया गया सी भी जेकर थोड़ा कोई रोस आ कोई आपदा मेमोरेंडम देना तां जाके तहसीलदार SDM साहब नूं दवो कि उह अगे फॉरवर्ड करनगे अगे जिहो जिहा भी फैसला सरकार ने लैणा उहदे मुताबक ही कार्रवाई की जाणी। और उहदे विच बड़ा वधिया लिखा है भी जेकर कोई भी बंदा इस इंस्ट्रक्शनस की वायलेशन करेगा तो उहदे खिलाफ़ 188 ते डिजास्टर मैनेजमेंट एक्ट के अधीन कार्रवाई होगी।
वो जिहड़ा बंदा सी इन्हां नूं जिहड़ा साडे वल्लों समझाउण दी गल सी असीं समझाती, उस तों बाद इन्हां ने जिहड़ा धरना लाया उहदे मुताबक जिहड़ी साडी कार्रवाई बनदी सी असीं उह करती। नहीं नहीं, ਸਾਡੇ ਵੱਲੋਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਗਈ। ਜਿਹੜਾ ਇਹ ਧਰਨਾ ਲੱਗਿਆ ਸੀ ਉਹਦੇ ਵਿੱਚ ਜਿਹੜੇ ਜਿਹੜੇ ਵੀ ਬੰਦੇ ਉੱਥੇ ਔਨ ਲਿਸਟ ਹੋਏ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਉਹਦੇ ਨਾਲ 35-40 ਅਨਨੋਨ ਬੰਦੇ ਵੀ ਨੇ, ਕਈਆਂ ਦੇ ਮਾਸਕ ਲੱਗੇ ਹੋਏ ਸੀ, ਨਹੀਂ ਪਹਿਚਾਣ ਹੋ ਰਹੀ ਸੀ। ਉਹਦੇ ਮੁਤਾਬਕ ਅਸੀਂ ਆਪਣੀ ਵੀਡੀਓਗ੍ਰਾਫੀ ਕਰਾਈ ਹੋਈ ਆ, ਵੀਡੀਓਗ੍ਰਾਫੀ ਨੂੰ ਅੱਗੇ ਅਸੀਂ ਨੈਰੋ ਡਾਊਨ ਕਰ ਲੈਣਾ, ਜਿਹੜਾ ਜਿਹੜਾ ਵੀ ਕੋਈ ਦੋਸ਼ੀ ਹੋਊਗਾ ਉਹਦੇ ਮੁਤਾਬਕ ਅਸੀਂ ਜੋ ਬੰਦੀ ਕਾਰਵਾਈ ਆ ਉਹ ਕਰ ਸਕਦੇ ਹਾਂ। ਜਿਹੜੀਆਂ ਇਹਨਾਂ ਦੀਆਂ ਗ੍ਰਿਫਤਾਰੀਆਂ ਨੇ, ਦੇਖੋ ਇਹ ਪੋਲੀਟੀਕਲੀ ਓਰੀਐਂਟਡ ਪ੍ਰੋਸੈਸ ਇਹਨਾਂ ਨੇ ਬਣਾ ਲਿਆ, ਜੋ ਕਿ ਬਹੁਤ ਹੀ ਗਲਤ ਗੱਲ ਆ। ਇਹ ਬਿਲਕੁਲ ਕੋਵਿਡ ਦੇ ਵਿੱਚ ਪ੍ਰਸ਼ਾਸਨ ਦਾ ਕੋਈ ਸਾਥ ਨਹੀਂ ਦੇ ਰਿਹਾ। ਮਤਲਬ ਜਿਹੜੀ ਵੀ ਇਹਨਾਂ ਦੀ ਗ੍ਰਿਫਤਾਰੀ ਆ ਉਹ ਅੱਗੇ ਸਾਰੇ ਸੀਨੀਅਰ ਅਫਸਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹਦੀ ਹੀ ਪ੍ਰੋਸੈਸ ਫਿਰ ਕੰਪਲੀਟ ਕਰਾਂਗੇ ਜਿਵੇਂ ਵੀ ਹੋਊ। ਅੱਜ ਜਿਹੜਾ ਰਸ਼ ਕੀਤਾ ਗਿਆ ਇਹਦੇ ਉੱਤੇ ਵੀ ਕੋਈ ਐਕਸ਼ਨ ਲਿੱਤਾ ਜਾਵੇਗਾ ਜੀ? ਦੇਖੋ ਇਹ ਸਮਾਂ ਬਾਅਦ 'ਚ ਦੇਖਦੇ ਹਾਂ ਜੀ, ਐਕਟਿਵ ਮੈਜਿਸਟਰੇਟ ਜਿਹੜੇ ਸਾਡੇ ਕੋਲ ਆਏ ਨੇ ਉਹ ਕੀ ਸਾਨੂੰ ਆਰਡਰ ਦਿੰਦੇ ਨੇ। ਕਈ ਜਥੇਬੰਦੀਆਂ, ਕਈ ਜਿਹੜੇ ਦੁਕਾਨਦਾਰ ਐਸੋਸੀਏਸ਼ਨਾਂ ਨੇ ਉਹ ਇਸ ਗੱਲ ਤੋਂ ਨਾਰਾਜ਼ ਸੀ ਕਿ ਸਾਡੇ ਕਿੱਤੇ ਨੂੰ ਪ੍ਰਮੁੱਖਤਾ ਨਹੀਂ ਦਿੱਤੀ ਗਈ, ਸਿਰਫ ਕਰਿਆਨਾ ਜਾਂ ਅਸੈਂਸ਼ੀਅਲ ਕਮੋਡਿਟੀਜ਼ ਵਾਲਿਆਂ ਨੂੰ ਇਹਨਾਂ ਨੇ ਪ੍ਰਾਥਮਿਕਤਾ ਦੇ ਕੇ ਮਿੰਨੀ ਲੋਕਡਾਊਨ ਲਾਤਾ। ਲੋਕਾਂ ਨੇ ਉਸ ਦਿਨ ਵਿਦਰੋਹ ਕੀਤਾ, ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਆਪਣੀ ਆਵਾਜ਼ ਪਹੁੰਚਾਉਣ ਦੇ ਲਈ ਉਸ ਦਿਨ ਇਹਨਾਂ ਦੇ ਕੋਲ ਆਈਆਂ ਬਾਜ਼ਾਰ ਦੇ ਵਿੱਚ, ਤਾਂ ਉੱਥੇ ਮੁਲਾਜ਼ਮਾਂ ਦੇ ਨਾਲ ਜਿਹੜੀ ਤੂੰ ਤੂੰ ਮੈਂ ਹੋਈ, ਉਹ ਤੋਂ ਬਾਅਦ ਉੱਥੇ ਇੱਕ ਧਰਨਾ ਲੱਗਿਆ। ਧਰਨੇ ਦੇ ਵਿੱਚ ਸਾਰੇ ਬਾਜ਼ਾਰ ਦੇ, ਸਾਰੀਆਂ ਯੂਨੀਅਨਾਂ ਦੇ ਆਗੂ ਸ਼ਾਮਿਲ ਸੀਗੇ, ਫਿਰ ਵੀ ਸਮਰਾਲਾ ਪੁਲਿਸ ਨੇ ਰਾਜਨੀਤਿਕ ਪੱਖ ਦੇ ਲੈਂਦੇ ਹੋਏ ਬੰਦੇ ਚੁਣ ਚੁਣ ਕੇ, ਜਿਹੜੇ ਬੰਦੇ ਉਸ ਧਰਨੇ ਦੇ ਵਿੱਚ ਹਾਜ਼ਰ ਵੀ ਨਹੀਂ ਸੀ, ਜਿਹੜੇ ਲੰਘਦੇ ਜਾਂਦੇ ਖੜੇ ਸੀ ਭੀੜ ਨੂੰ ਦੇਖ ਕੇ, ਉਹਨਾਂ ਨੂੰ ਵੀ ਉਸ ਪਰਚੇ ਦੇ ਵਿੱਚ ਸ਼ਾਮਿਲ ਕੀਤਾ। 20 ਬੰਦਿਆਂ ਦੇ ਖਿਲਾਫ਼ ਨਜਾਇਜ਼ ਤੌਰ 'ਤੇ ਪਰਚਾ ਦਿੱਤਾ। ਅੱਜ ਅਸੀਂ ਸਾਰੇ ਦੁਕਾਨਦਾਰ ਭਰਾਵਾਂ ਨਾਲ, ਸਾਰੀਆਂ ਐਸੋਸੀਏਸ਼ਨਾਂ ਨਾਲ ਇਕੱਠੇ ਹੋ ਕੇ ਆਪਣੀ ਮੰਗ ਲੈ ਕੇ ਆਏ ਸੀ ਪੁਲਿਸ ਪ੍ਰਸ਼ਾਸਨ ਦੇ ਕੋਲ ਕਿ ਜਿਹੜਾ ਇਹ ਤੁਸੀਂ ਨਜਾਇਜ਼ ਤਰੀਕੇ ਨਾਲ ਕਾਣੀ ਵੰਡ ਵਾਲਾ ਤਰੀਕਾ ਅਪਣਾ ਕੇ ਪਰਚਾ ਦਰਜ ਕੀਤਾ, ਇਹਦੇ ਵੱਲ ਧਿਆਨ ਦਿਓ, ਇਹਦੀ ਪ੍ਰੋਪਰ ਇਨਕੁਆਇਰੀ ਕਰੋ। ਜਿਹੜੇ ਉਹ ਲੋਕ ਉਸ ਪਰਚੇ ਵਿੱਚ ਸ਼ਾਮਿਲ ਨੇ ਉਹ ਕੋਈ ਹਾਰਡਕੋਰ ਕ੍ਰਿਮੀਨਲ ਨਹੀਂ ਹੈਗੇ, ਸਮਾਜਿਕ ਲੋਕ ਨੇ, ਕਾਨੂੰਨ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਦੇ ਨਾਲ ਇਹੋ ਜਿਹਾ ਹਾਰਸ਼ ਸਟੈਪ ਆ ਜਿਹੜਾ ਉਹ ਨਾ ਚੱਕਿਆ ਜਾਵੇ। ਸ਼ਰਮਾ ਜੀ, ਪ੍ਰਸ਼ਾਸਨ ਦਾ ਇਹ ਕਹਿਣਾ ਵੀ 20 ਬੰਦਿਆਂ ਦੇ ਨੌਨ ਪਰਚਾ ਦਿੱਤਾ ਗਿਆ, 35 ਅਣਪਛਾਤੇ ਮਾਸਕ ਲੱਗੇ ਸਨ, ਟਰੇਸ ਕਰਕੇ ਉਹਨਾਂ 'ਤੇ ਵੀ ਜਿਹੜੇ ਰਹਿੰਦੇ ਨੇ ਉਹਨਾਂ 'ਤੇ ਵੀ ਪਰਚਾ ਦਿੱਤਾ ਜਾਊਗਾ, ਇਹਦੇ ਬਾਰੇ ਤੁਹਾਡਾ ਕਹਿਣਾ? ਦੇਖੋ ਵੀਰ ਜੀ, ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋ, ਪੱਤਰਕਾਰ ਭਰਾ, ਆਪਾਂ ਨੂੰ ਸਭ ਨੂੰ ਪਤਾ ਕਿ ਇਹ ਪਰਚਿਆਂ ਦੇ ਵਿੱਚ ਅਨਨੋਨ ਰੱਖਣ ਦਾ ਕੀ ਮਤਲਬ ਹੁੰਦਾ। ਸਮਰਾਲਾ ਨਗਰ ਕੌਂਸਲ ਦਾ ਉਹਨਾਂ ਦੇ ਮੂੰਹ 'ਤੇ ਮਾਸਕ ਲੱਗੇ ਹੋਏ ਸੀ। ਉਹ ਵੀਰ ਜੀ, ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ, ਤੁਹਾਨੂੰ ਵੀਡੀਓ ਤੁਹਾਡੀਆਂ ਹੀ ਬਣਾਈਆਂ ਹੋਈਆਂ ਵੀਡੀਓਜ਼ ਨੇ, ਕਿਹੜੇ ਕਿਤੇ ਕਿਤੇ ਮਾਸਕ ਲੱਗਿਆ ਸੀ, ਕਿਤੇ ਕਿਤੇ ਨਹੀਂ ਲੱਗਿਆ ਹੋਇਆ ਸੀ। ਅਸੀਂ ਇਸ ਗੱਲ ਦੇ ਵੱਲ ਨਹੀਂ ਜਾਂਦੇ, ਜੇ ਪੁਲਿਸ ਇਹੀ ਚਾਹੁੰਦੀ ਆ ਕਿ ਅਸੀਂ ਉਹਨਾਂ ਦੇ ਨਾਂ ਇਨਕਸ਼ਾਫ ਕਰੀਏ ਜਿਨ੍ਹਾਂ ਨੂੰ ਉਹਨਾਂ ਨੇ ਇੰਟੈਂਸ਼ਨਲੀ ਛੱਡਿਆ ਆ, ਤਾਂ ਫਿਰ ਅਸੀਂ ਵੀ ਕਰ ਦਾਂਗੇ। ਇਹ ਸਾਡੀ ਅੱਜ ਮੀਟਿੰਗ ਹੋਣੀ ਆ 3 ਵਜੇ, ਜੇ ਸਰਕਾਰ ਸਾਡੇ ਨਾਲ ਉਸ ਪਾਸੇ ਨੂੰ ਆਉਣਾ ਚਾਹੁੰਦੀ ਆ ਤਾਂ ਬਿਲਕੁਲ ਉਸ ਪਾਸੇ ਨੂੰ ਚੱਲੇ, ਨਹੀਂ ਤਾਂ ਸਾਨੂੰ ਵੀ ਪਤਾ ਵੀ ਉਹ ਜਿਹੜੇ 20 ਨਾਂ ਨੇ ਉਹ ਕਿਵੇਂ ਕਿੱਥੇ ਬਹਿ ਕੇ ਕਿਹਨੇ ਲਿਖੇ ਨੇ, ਕਿਹੜੀ ਕਾਪੀ 'ਤੇ ਲਿਖੇ ਨੇ, ਔਰ ਕਿਹਨੂੰ ਕਦੋਂ ਪਹੁੰਚਾਏ ਨੇ। ਇੱਕ ਕੋਵਿਡ ਨੂੰ ਲੈ ਕੇ ਜੇ ਮੰਨੀਏ, ਕੋਵਿਡ ਨਿਯਮਾਂ ਦੀਆਂ ਜ਼ਿਆਦਾ ਧੱਜੀਆਂ ਉੱਡ ਰਹੀਆਂ ਨੇ ਧਰਨਿਆਂ ਦੇ ਵਿੱਚ। ਬਿਲਕੁਲ 100% ਤੁਹਾਡੀ ਗੱਲ ਠੀਕ ਆ, ਅਸੀਂ ਤੁਸੀਂ ਵੀਡੀਓ ਬਣਾਈ ਹੋ ਆ, ਅਸੀਂ ਆਪਣੇ ਜਦ ਅੱਜ ਵੀ ਪ੍ਰਦਰਸ਼ਨ ਕੀਤਾ ਉਦੋਂ ਵੀ ਇਹੀ ਬੇਨਤੀ ਕੀਤੀ ਆ ਲੋਕਾਂ ਨੂੰ ਕਿ ਸੋਸ਼ਲ ਡਿਸਟੈਂਸਿੰਗ ਦਾ ਖਿਆਲ ਰੱਖੋ, ਟ੍ਰੈਫਿਕ ਆਲੇ ਦੁਆਲੇ ਉਹ ਲੰਘਦੀ ਆ ਉਹਦੇ ਕਰਕੇ ਬੰਦੇ ਕਈ ਵਾਰੀ ਨੇੜੇ ਜਾਂ ਦੂਰ ਹੋ ਜਾਂਦੇ ਨੇ। ਦੂਜੀ ਗੱਲ, ਉਸ ਦਿਨ ਵੀ ਜਦੋਂ ਮੈਂ ਉਸ ਇਕੱਠ ਵਿੱਚ ਪਹੁੰਚਿਆ ਹੈ ਤਾਂ SDO ਸਾਹਿਬ ਦੇ ਕਹਿਣ 'ਤੇ ਉਹਨਾਂ ਨੇ ਕਿਹਾ ਵੀ ਮੰਗ ਪੱਤਰ ਦੇ ਦਿਓ। ਅਸੀਂ ਜਦ ਹੀ ਉੱਥੇ ਲੋਕਾਂ ਨੂੰ ਕਿਹਾ ਕਿ ਭਾਈ ਆਪਣੀ ਇਹ ਗੱਲ ਸੁਣਨ ਨੂੰ ਤਿਆਰ ਨੇ, ਚਲੋ ਆਪਾਂ ਇਕੱਠੇ ਹੋ ਕੇ ਉੱਥੇ ਮੰਗ ਪੱਤਰ ਦਈਏ, ਤੁਹਾਡੇ ਕੋਲ ਫੋਟੋਆਂ ਹੋਣਗੀਆਂ, ਅਸੀਂ 6 ਬੰਦੇ ਸੀ। ਪਰ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਆਮ ਲੋਕਾਂ ਦੀ ਕਹੀ ਹੋਈ ਗੱਲ ਨੂੰ ਨਾ ਪ੍ਰਸ਼ਾਸਨ, ਨਾ ਹੀ ਕਿਤੇ ਨਾ ਕਿਤੇ ਮੀਡੀਆ ਦੇ ਪੱਖ ਤੋਂ ਵੀ ਮੈਂ ਕਹੂੰਗਾ ਇਹ ਗੱਲ ਕਮਜ਼ੋਰੀ ਰਹਿ ਗਈ ਕਿ ਲੋਕਾਂ ਦਾ ਜਿਹੜਾ ਅਸਲੀ ਦੁੱਖ ਸੀ, ਉਹ ਜਿਹੜਾ ਭੁੱਖੇ ਮਰਨ ਦੀ ਨੌਬਤ ਆਈ ਹੋਈ ਆ ਲੋਕਾਂ ਦੀ, ਉਹਦੇ ਵੱਲ ਧਿਆਨ ਦੇਣਾ ਜ਼ਿਆਦਾ ਜ਼ਰੂਰੀ ਸੀ। ਮਾਮਲਾ ਇਸ ਗੱਲ 'ਤੇ ਲਿਆ ਕੇ ਖੜਾ ਦਿੱਤਾ ਗਿਆ ਕਿ ਅਕਾਲੀ ਨੇ, ਝਾੜੂ ਵਾਲੇ ਨੇ, ਕਾਂਗਰਸੀ ਨੇ, ਅਕਾਲੀ ਝਾੜੂ BSP ਵਾਲੇ ਠੋਕ ਦਿਓ ਜਾਂ ਕਾਂਗਰਸ ਵਾਲਿਆਂ ਨੂੰ ਛੱਡ ਦਿਓ। ਇਹ ਵਧੀਆ ਰੁਝਾਨ ਨਹੀਂ ਹੈਗਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਵੀ ਕਰਦੇ ਹਾਂ ਸਰਕਾਰ ਨੂੰ ਵੀ, ਨੁਮਾਇੰਦਿਆਂ ਨੂੰ ਵੀ, ਕਿ ਆਪਣਾ ਐਵੇਂ ਦਾ ਰਵੱਈਆ ਛੱਡੋ, ਲੋਕਾਂ ਨੂੰ ਲੋਕ ਸਮਝਣਾ ਸ਼ੁਰੂ ਕਰੋ, ਉਹਨਾਂ ਦੀ ਤਕਲੀਫ ਦਾ ਹੱਲ ਕਰੋ। ਕੋਈ ਧਰਨਾ ਦਊਗਾ ਹੀ ਨਹੀਂ, ਸਾਨੂੰ ਕੋਈ ਸ਼ੌਂਕ ਨਹੀਂ, ਅਸੀਂ ਆਪਣੇ ਕੰਮ ਛੱਡ ਕੇ ਆ ਕੇ ਇੱਥੇ 2-2 ਘੰਟੇ ਧੁੱਪਾਂ ਦੇ ਵਿੱਚ ਬੈਠੀਏ। ਉਹ ਜੇ ਮਸਲਾ ਪਹਿਲਾਂ ਹੀ ਦੁਕਾਨਦਾਰਾਂ ਦਾ ਹੱਲ ਹੋ ਜਾਂਦਾ ਤਾਂ ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ। ਹੁਣ ਜਿਹੜੀ 3 ਵਜੇ ਦੀ ਮੀਟਿੰਗ ਆ,
ਕੀ ਮੰਗ ਲੈ ਕੇ ਤੁਸੀਂ ਜਾਓਗੇ ਪ੍ਰਸ਼ਾਸਨ ਕੋਲ? ਆਹੀ ਜੋ ਤੁਹਾਡੇ ਸਾਹਮਣੇ ਗੱਲਾਂ ਰੱਖੀਆਂ ਨੇ ਜੀ, ਆਹੀ ਮੰਗ ਆ ਕਿ ਉਹਨਾਂ ਵਿਚਾਰਿਆਂ ਦਾ, ਦੁਕਾਨਦਾਰਾਂ ਦਾ ਕੋਈ ਹੱਲ ਕਰੋ, ਜਿਹੜੇ ਲੋਕਾਂ ਨਾਲ ਧੱਕਾ ਹੋਇਆ ਉਹਨਾਂ ਨਾਲ ਇਨਸਾਫ਼ ਕਰੋ, ਜ਼ਿਆਦਾ ਸਾਰਿਆਂ ਨੂੰ ਇੱਕ ਰੱਸੇ ਬੰਨੋ ਜਾਂ ਸਾਰਿਆਂ ਨੂੰ ਇਹ ਛੱਡੋ। ਅਸੀਂ ਕੋਈ ਹਾਰਡਕੋਰ ਕ੍ਰਿਮੀਨਲ ਨਹੀਂ, ਤੁਸੀਂ ਸਾਰੇ ਹੀ ਪਹਿਲਾਂ ਤੋਂ ਹੀ ਜਾਣਦੇ ਹੋ, ਸਮਾਜ ਦੇ ਵਿੱਚ ਅਸੀਂ ਬਤੌਰ ਸਮਾਜਿਕ ਜਥੇਬੰਦੀ ਹਰੇਕ ਫਰੰਟ 'ਤੇ ਆ ਕੇ ਖੜ੍ਹਦੇ ਹਾਂ ਲੋਕਾਂ ਦੇ ਨਾਲ, ਚਾਹੇ ਉਹ ਕਈ ਵਾਰੀ ਜੇ ਕਿਸੇ ਪੱਤਰਕਾਰ ਵੀਰ 'ਤੇ ਵੀ ਹਮਲਾ ਹੋਇਆ ਤਾਂ ਵੀ ਅਸੀਂ ਉਸਦਾ ਪੁਰਜ਼ੋਰ ਵਿਰੋਧ ਕੀਤਾ। ਅਸੀਂ ਹਰੇਕ ਤਰ੍ਹਾਂ ਨਾਲ ਫਿਰ ਦੁਬਾਰਾ ਇਹੀ ਗੱਲ ਕਹਿੰਦੇ ਹਾਂ, ਜਦੋਂ ਵੀ ਕਦੇ ਜਿਵੇਂ ਵੀ ਕਦੇ ਸਰਕਾਰ ਜੇ ਧੱਕਾ ਕਰੂਗੀ ਲੋਕਾਂ ਨਾਲ, ਫਿਰ ਅਸੀਂ ਆਵਾਂਗੇ, ਨਤੀਜਾ ਜੋ ਮਰਜ਼ੀ ਹੋਵੇ।